ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮੁੱਲੇ ਸਨਈਆ ਦੇ ਵਿੱਚ ਮਨਦੀਪ ਸਿੰਘ ਨਾਮ ਦੇ ਨੌਜਵਾਨ ਜੋ ਕਿ ਪਿਛਲੇ 12 ਸਾਲਾਂ ਤੋਂ ਸਿੰਗਾਪੁਰ ਦੇ ਵਿੱਚ PR ਸੀ ਪਰ ਫਿਰ ਵੀ ਵਿਦੇਸ਼ ਛੱਡ ਕੇ ਵਾਪਸ ਪੰਜਾਬ ਆ ਕੇ ਪਿਗ ਫਾਰਮਿੰਗ ਦਾ ਉਸਨੇ ਕੰਮ ਸ਼ੁਰੂ ਕੀਤਾ ਤੇ ਉਹ ਅੱਜ ਤੱਕ ਸਫਲਤਾਪੂਰਵਕ ਉਸਨੂੰ ਚਲਾਉਂਦਾ ਦਿਖਾਈ ਦੇ ਰਿਹਾ ਹੈ। ਮਨਦੀਪ ਨੇ ਦੱਸਿਆ ਕਿ ਵਿਦੇਸ਼ ਤੋਂ ਵਾਪਸ ਆ ਕੇ ਉਸਨੇ ਪੰਜਾਬ ਦੇ ਵਿੱਚ ਹੀ ਕੋਈ ਕੰਮ ਕਰਨ ਦਾ ਇਰਾਦਾ ਕੀਤਾ ਤੇ ਉਸਨੇ ਧਿਆਨ ਦੇ ਵਿੱਚ ਪਿਗ ਫਾਰਮਿੰਗ ਦੇ ਧੰਦੇ ਨੂੰ ਕਰਨ ਦਾ ਵਿਚਾਰ ਆਇਆ। ਉਦੋਂ ਹੀ ਉਸਨੇ ਆਪਣੇ ਇੱਕ ਦੋਸਤ ਦੇ ਨਾਲ ਮਿਲ ਕੇ ਗੁਰਦਾਸਪੁਰ ਦੇ ਸਰਕਾਰੀ ਪਿਗ ਫਾਰਮਿੰਗ ਸੈਂਟਰ ਦੇ ਵਿੱਚ ਇੱਕ ਹਫ਼ਤੇ ਦੀ ਟ੍ਰੇਨਿੰਗ ਲਈ ਜੋ ਬਿਲਕੁਲ ਮੁਫ਼ਤ ਦੇ ਵਿੱਚ ਉਸਨੇ ਲਈ। ਉਸ ਟ੍ਰੇਨਿੰਗ ਦੇ ਬਾਅਦ ਉਸਨੇ 8 ਲੱਖ ਰੁਪਏ ਲਗਾ ਕੇ ਇਹ ਕੰਮ ਸ਼ੁਰੂ ਕੀਤਾ ਅਤੇ 6 ਮਹੀਨੇ ਬਾਅਦ ਹੀ ਉਸਨੂੰ ਕਾਫ਼ੀ ਮੁਨਾਫ਼ਾ ਹਾਸਲ ਹੋਇਆ। ਮਨਦੀਪ ਦਾ ਕਹਿਣਾ ਸੀ ਕਿ ਪਿੱਗ ਫਾਰਮਿੰਗ ਦੇ ਧੰਦੇ ਨੂੰ ਜੇਕਰ ਸਹੀ ਤਰੀਕੇ ਦੇ ਨਾਲ ਕੀਤਾ ਜਾਵੇ ਤਾਂ ਇਸ ਕੰਮ ਦੇ ਵਿੱਚ 50% ਤੱਕ ਦਾ ਮੁਨਾਫ਼ਾ ਮਿਲਦਾ ਹੈ ਜੋ ਕਿਸੇ ਦੂਸਰੇ ਧੰਦੇ ਦੇ ਵਿੱਚ ਨਹੀਂ ਹੈ। ਉਸਦਾ ਕਹਿਣਾ ਸੀ ਕਿ ਇਸ ਧੰਦੇ ਦੇ ਵਿੱਚ ਕੇਂਦਰ ਸਰਕਾਰ ਦੇ ਵਿਭਾਗ ਨਬਾਰਡ ਦੇ ਜ਼ਰੀਏ ਕਰਜ਼ਾ ਵੀ ਸਬਸਿਡੀ ਤੇ ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਮਨਦੀਪ ਦਾ ਕਹਿਣਾ ਸੀ ਕਿ ਨੌਜਵਾਨ ਕਿਸਾਨਾਂ ਨੂੰ ਚਾਹੀਦਾ ਹੈ ਕਿ ਰਵਾਇਤੀ ਕੰਮਾਂ ਦੇ ਨਾਲ ਨਾਲ ਪਿੱਗ ਫਾਰਮਿੰਗ ਨੂੰ ਸਹਾਇਕ ਕੰਮ ਦੇ ਵਜੋਂ ਅਪਣਾਉਣਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਜੀਵਨ ਦੇ ਸਤਰ ਨੂੰ ਉੱਚਾ ਚੁੱਕ ਸਕਣ। ਉੱਥੇ ਹੀ ਮਨਦੀਪ ਨੇ ਦੱਸਿਆ ਕਿ ਇਸ ਦੀ ਮੈਡੀਕਰਨ ਦੇ ਵਿੱਚ ਵੀ ਕੋਈ ਮੁਸ਼ਕਲ ਨਹੀਂ ਆਉਂਦੀ। ਉੱਥੇ ਹੀ ਉਹਨਾਂ ਦਾ ਕਹਿਣਾ ਸੀ ਕਿ 8 ਲੱਖ ਦੇ ਵਿੱਚ ਸ਼ੁਰੂ ਕੀਤੇ ਇਸ ਕੰਮ ਦੇ ਵਿੱਚ ਅੱਜ ਉਹਨਾਂ ਦੇ ਕੋਲ ਕਮਾਈ ਕਰਨ ਦੇ ਬਾਅਦ ਵੀ 12-13 ਲੱਖ ਰੁਪਏ ਦਾ ਮਾਲ ਉਸਦੇ ਕੋਲ ਜਮ੍ਹਾਂ ਹੈ। ਉੱਥੇ ਗੁਰਦਾਸਪੁਰ ਦੇ ਸਰਕਾਰੀ ਸਹਾਇਕ ਕੰਮ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਸਹਾਇਕ ਕੰਮਾਂ ਦੇ ਨਾਲ ਜੋੜਿਆ ਜਾ ਰਿਹਾ ਹੈ ਜਿਸ ਦੇ ਚੱਲਦਿਆਂ ਇਹਨਾਂ ਸਹਾਇਕ ਕੰਮਾਂ ਨੂੰ ਕਰਨ ਦੇ ਲਈ ਸਰਕਾਰ ਦੇ ਵੱਲੋਂ ਕਰਜ਼ਾ ਵੀ ਉਪਲਬਧ ਕਰਵਾਇਆ ਜਾਂਦਾ ਹੈ ਜਿਸ ਦੇ ਵਿੱਚ 8 ਲੱਖ ਰੁਪਏ ਦਾ ਕਰਜ਼ਾ 25% ਦੀ ਸਬਸਿਡੀ ਤੇ ਮਿਲਦਾ ਹੈ ਅਤੇ ਸਹਾਇਕ ਕੰਮਾਂ ਨੂੰ ਅਪਣਾਉਣ ਦੇ ਲਈ ਉਸ ਕੰਮ ਦੇ ਵਿੱਚ ਨੂੰ ਵਧੀਆ ਤਰੀਕੇ ਦੇ ਨਾਲ ਚਲਾਉਣ ਦੀ ਟ੍ਰੇਨਿੰਗ ਵੀ ਸਰਕਾਰ ਦੇ ਵੱਲੋਂ ਬਿਲਕੁਲ ਮੁਫ਼ਤ ਦਿੱਤੀ ਜਾਂਦੀ ਹੈ ਅਤੇ ਬਾਅਦ ਵਿੱਚ ਵੀ ਸਰਕਾਰੀ ਅਧਿਕਾਰੀਆਂ ਦੇ ਵੱਲੋਂ ਇਹਨਾਂ ਸਹਾਇਕ ਕੰਮਾਂ ਨੂੰ ਅਪਣਾਉਣ ਵਾਲੇ ਦੀ ਹਰ ਤਰ੍ਹਾਂ ਦੇ ਨਾਲ ਮਦਦ ਕੀਤੀ ਜਾਂਦੀ। ਲਾਸਟ 12 ਯੀਅਰ ਤੋਂ ਮੈਂ ਸਿੰਗਾਪੁਰ ਦੇ ਵਿੱਚ ਸੀ ਅਤੇ ਉੱਥੋਂ ਦੀ PR ਮਤਲਬ ਮੇਰੇ ਕੋਲ ਹੈਗੀ ਹੈ ਅਤੇ ਮਤਲਬ ਮੈਂ PR ਛੱਡ ਕੇ ਹੁਣ ਆਪਣੇ ਪੰਜਾਬ ਵਿੱਚ ਜਿਹੜਾ ਵਾ ਬਿਜ਼ਨਸ ਕਰਨ ਦੀ ਸੋਚੀ ਅਤੇ ਮੈਨੂੰ ਸਹਾਇਕ ਧੰਦਾ ਜਿਹੜਾ ਸੀ ਪਿਗਰੀ ਫਾਰਮ ਦਾ ਇਹ ਬਹੁਤ ਵਧੀਆ ਲੱਗਾ ਅਤੇ ਮੈਂ ਇਹਦੇ ਵਿੱਚ ਜੋ ਵੀ ਆਪਣਾ ਪੈਸਾ ਕਮਾਇਆ ਇਨਵੈਸਟ ਕੀਤਾ ਅਤੇ ਬਹੁਤ ਵਧੀਆ ਰਿਵਰਟ ਵੀ ਮਿਲ ਰਿਹਾ ਜੀ। ਮੈਂ 8 ਲੱਖ ਤੋਂ 9 ਲੱਖ ਦੇ ਲੱਗ ਚੱਕੇ ਲਗਾਏ ਸੀ ਜੀ। ਹੁਣ ਮੇਰੇ ਕੋਲ ਮਾਲ ਜਿਹੜਾ ਹੈਗਾ ਜੀ 8-9 ਲੱਖ ਦਾ ਮਾਲ ਪਿਆ ਹੋਇਆ ਅਤੇ ਮੈਂ 1.5-2 ਲੱਖ ਦਾ ਮਾਲ ਵੇਚ ਵੀ ਚੁੱਕਿਆ ਜਿਹਦੇ ਵਿੱਚ ਜਿਹੜੀਆਂ ਮੇਰੀਆਂ ਸੂਰੀਆਂ ਹੈਗੀਆਂ ਟੋਟਲੀ ਜਿਹੜੀਆਂ ਹੈਗੀਆਂ 20-25 ਸੂਰੀਆਂ ਹੋਰ ਸੂਣ ਵਾਲੀਆਂ ਮਤਲਬ ਮੇਰੇ ਕੋਲ 10-12 ਲੱਖ ਦਾ ਜਿਹੜਾ ਮਾਲ ਹੋਰ ਪਿਆ ਹੋਇਆ ਜੀ। ਰਿਟਰਨ ਇਹਦੀ ਬਹੁਤ ਵਧੀਆ ਹੈਗੀ ਜੀ 50-50 ਦੇ ਅਸੀਂ ਲੈ ਕੇ ਚੱਲੀਏ ਤਾਂ ਮਤਲਬ ਕੋਈ ਵੀ ਧੰਦਾ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇਹੋ ਜਿਹਾ ਨਹੀਂ ਹੈਗਾ ਕਿ ਜਿਹੜਾ ਸਾਨੂੰ 50-50 ਦਾ ਰਿਟਰਨ ਕਰਨ ਦਿਆ ਹੈਗਾ ਉਹ ਵੀ ਦੇਖਿਆ ਜਾਏ ਕਿ ਖੇਤੀਬਾੜੀ ਦੇ ਕੰਮ ਵਿੱਚ ਜਿਵੇਂ ਕਿ ਕਿਸਾਨ ਜਿਹੜਾ ਹਾੜੀ ਸੋਣੀ ਦੇ ਵਿੱਚ ਹੀ ਰੁੱਝਿਆ ਪਿਆ ਅੱਜ ਕੱਲ੍ਹ ਕਿਸਾਨਾਂ ਨੂੰ ਚਾਹੀਦਾ ਹੈਗਾ ਕਿ ਮਤਲਬ ਉਹਨੂੰ ਮਤਲਬ ਪਰਤ ਕੇ ਅਤੇ ਦੂਜੇ ਪਾਸੇ ਆਇਆ ਜਾਏ ਅਤੇ ਇਹਦੀ ਰਿਟਰਨ ਜਿਹੜੀ ਹੈ ਬਹੁਤ ਵਧੀਆ ਨਾ ਕਿ ਇਹਦੀ ਮੰਡੀਕਰਨ ਦੀ ਵੀ ਕੋਈ ਸਮੱਸਿਆ ਨਹੀਂ ਆਉਂਦੀ। ਕਿਸਾਨ ਦੇ ਮਤਲਬ ਆਪਣੇ ਘਰ ਤੋਂ ਫਾਰਮ ਤੋਂ ਆ ਕੇ ਜਿਹੜੇ ਆ ਬੜੇ ਈਜ਼ੀਲੀ ਮਤਲਬ ਲੈ ਕੇ ਇਹ ਜਾਨਵਰ ਲੈ ਜਾਂਦੇ ਆ। ਮੈਂ ਤਾਂ ਯੰਗ ਜਨਰੇਸ਼ਨ ਜਿਹੜੀ ਮਤਲਬ ਬਾਹਰ ਜਾਂਦੀ ਵੀ ਉਹਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਤੁਸੀਂ ਆਪਣੇ ਪੰਜਾਬ ਵਿੱਚ ਰਹਿ ਕੇ ਵੀ ਇੰਡੀਆ ਵਿੱਚ ਰਹਿ ਕੇ ਬਹੁਤ ਵਧੀਆ ਮਤਲਬ ਤੁਸੀਂ ਜਿਹੜੀ ਆ ਤਰੱਕੀ ਕਰ ਸਕਦੇ ਆ ਸਹਾਇਕ ਧੰਦਿਆਂ ਨੂੰ ਅਪਣਾ ਕੇ। ਨਾਲ ਹੀ ਜਿਵੇਂ ਸਾਡੇ ਮੰਤਰੀ ਸਾਹਿਬ ਜਿਹੜੇ ਬਲਬੀਰ ਸਿੱਧੂ ਜੀ ਨੇ ਉਹਨਾਂ ਨੇ ਲਾਸਟ ਜਿਹੜੀ ਮੀਟਿੰਗ ਅਸੀਂ ਅਟੈਂਡ ਕੀਤੀ ਸੀ ਉਹਦੇ ਵਿੱਚ ਉਹਨਾਂ ਨੇ ਆਖਿਆ ਕਿ ਅਸੀਂ ਮੋਹਾਲੀ ਵਿੱਚ ਜਿਹੜਾ ਸਲਾਟਰ ਹਾਊਸ ਲਗਾ ਰਹੇ ਹਾਂ ਜੇ ਉਹ ਸਲਾਟਰ ਹਾਊਸ ਲੱਗ ਜਾਂਦਾ ਪੰਜਾਬ ਵਿੱਚ ਤਾਂ ਜਿਹੜਾ ਆਉਣ ਵਾਲਾ ਟਾਈਮ ਹੈਗਾ 1-2 ਸਾਲ ਦਾ ਉਹਦੇ ਵਿੱਚ ਜਿਹੜਾ ਪਿਗਰੀ ਆ ਹੋਰ ਮਤਲਬ ਜ਼ਿਆਦਾ ਬੂਮ 'ਤੇ ਜਾਏਗੀ। ਇਹ ਆਪਣੇ ਸਰਕਾਰੀ ਗੁਰਦਾਸਪੁਰ ਵਿੱਚ ਮੈਂ ਤਾਂ ਟ੍ਰੇਨਿੰਗ ਲਈ ਸੀ ਸਰਕਾਰੀ ਹੈਗਾ ਫ੍ਰੀ ਆਫ ਕੋਸਟ ਹੈਗਾ 7 ਦਿਨ ਦੀ ਜਿਹੜੀ ਟ੍ਰੇਨਿੰਗ ਹੈਗੀ ਹੈ ਜੀ ਜਿਹਦੇ ਵਿੱਚ ਮਤਲਬ 5-6 ਦਿਨ ਮਤਲਬ ਤੁਹਾਨੂੰ ਪ੍ਰੈਕਟੀਕਲ ਅਤੇ ਥਿਊਰੀ ਦੱਸਦੇ ਹੈਗੇ ਆ ਅਤੇ ਲੋਨ ਜਿਹੜਾ ਇਹਦਾ ਪੰਜਾਬ ਸਰਕਾਰ ਦਵਾਉਂਦੀ ਹੈਗੀ ਹੈ ਨਬਾਰਡ ਤੋਂ ਇਸ਼ੂ ਹੋ ਕੇ ਆਉਂਦਾ ਕੇਂਦਰ ਸਰਕਾਰ ਵੱਲੋਂ ਅਤੇ ਈਜ਼ੀਲੀ ਮਿਲ ਜਾਂਦਾ ਜੇ ਮਤਲਬ ਕਿਸੇ ਦੀ ਆਪਣੀ ਜ਼ਮੀਨ ਵਗੈਰਾ ਹੋਏ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਪਸ਼ੂ ਪਾਲਕਾਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੇ ਆਰਥਿਕ ਪੱਧਰ ਨੂੰ ਉੱਪਰ ਉੱਚਾ ਕਰਨ ਲਈ ਅਤੇ ਉਹਨਾਂ ਨੂੰ ਕਰਜ਼ੇ ਦੇ ਰੋਗ ਵਿੱਚੋਂ ਬਾਹਰ ਕੱਢਣ ਲਈ ਸੂਰ ਪਾਲਣ ਅਤੇ ਬੱਕਰੀ ਪਾਲਣ ਵਰਗੇ ਨਵੇਂ ਧੰਦਿਆਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੂੰ ਅਪਣਾ ਕੇ ਨਾ ਸਿਰਫ ਕਿਸਾਨ ਆਪਣਾ ਕਮਾਈ ਵਧਾ ਸਕਦੇ ਹਨ ਬਲਕਿ ਆਪਣੇ ਕਰਜ਼ੇ ਦੇ ਵਿੱਚੋਂ ਨਿਕਲ ਕੇ ਅਤੇ ਆਪਣੇ ਹੋਰ ਇੱਕ ਸਹਾਇਕ ਧੰਦੇ ਨੂੰ ਅਪਣਾ ਕੇ ਆਪਣੀ ਜੇ ਆਪਣੇ ਪੈਸੇ ਦੀ ਆਪਾਂ ਕਮਾ ਸਕਦੇ ਹਾਂ ਵੱਧ ਤੋਂ ਵੱਧ ਪੈਸਾ ਕਮਾ ਸਕਦੇ ਹਨ। ਸਰਕਾਰ ਵੱਲੋਂ ਸੂਰ ਪਾਲਣ ਲਈ 20+4 ਦਾ ਇੱਕ ਲੋਨ ਦੀ ਸਕੀਮ ਨਿਕਲੀ ਹੈ ਜਿਹਦੇ ਵਿੱਚ 8 ਲੱਖ ਦਾ ਲੋਨ ਦਿੱਤਾ ਜਾਂਦਾ ਹੈ।
ਅਤੇ 25% ਸਬਸਿਡੀ ਹੈ ਜਿਸ ਦੇ ਅੰਦਰ ਆਪਾਂ 5 ਸਾਲ ਵਿੱਚ ਉਹ ਕਰਜ਼ਾ ਵਾਪਸ ਕਰਨਾ ਹੁੰਦਾ ਹੈ ਅਤੇ 1 ਸਾਲ ਦਾ ਉਹਦੇ ਵਿੱਚ ਗ੍ਰੇਸ ਪੀਰੀਅਡ ਹੈ ਜਿਹਨੂੰ ਆਪਾਂ ਕਰਜ਼ਾ ਸ਼ੁਰੂ ਹੋਣ ਤੋਂ 1 ਸਾਲ ਦੇ ਵਿੱਚ ਅਗਲੀ ਕਿਸ਼ਤ ਲਗਾਉਣੀ ਹੁੰਦੀ ਹੈ ਜਿਹਨੂੰ ਅਪਣਾ ਕੇ ਲੋਕ ਸੂਰਪਾਲਾਂ ਧੰਦਾ ਬਹੁਤ ਹੀ ਲਹਿਵੰਦ ਤਰੀਕੇ ਨਾਲ ਅਪਣਾ ਰਹੇ ਹਨ ਅਤੇ ਇਸ ਵਿੱਚ ਉਹ ਵਾਧੂ ਕਮਾਈ ਕਰ ਰਹੇ ਹਨ ਅਤੇ ਸਾਡੇ ਇੱਥੇ ਸਰਕਾਰੀ ਸੂਰ ਫਾਰਮ ਸੱਦਾ ਗੁਰਦਾਸਪੁਰ ਵਿਖੇ ਹਰ 2 ਜਾਂ 3 ਮਹੀਨੇ ਬਾਅਦ ਇੱਕ ਟ੍ਰੇਨਿੰਗ ਲਗਾਈ ਜਾਂਦੀ ਹੈ ਜਿਸ ਵਿੱਚ ਕਿਸਾਨ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ ਜਿਸ ਵਿੱਚ 100 ਹਰ ਵਾਰ 80-90-100 ਕਿਸਾਨ ਜਾਂ ਵੱਧ ਕਿਸਾਨ ਵੀ ਆਪਣੇ 7 ਜ਼ਿਲ੍ਹੇ ਜਿਹੜੇ ਸਾਨੂੰ 7 ਜ਼ਿਲ੍ਹੇ ਪੈਂਦੇ ਹਨ ਗੁਰਦਾਸਪੁਰ ਪਠਾਨਕੋਟ ਹੁਸ਼ਿਆਰਪੁਰ ਤਰਨ ਤਾਰਨ ਅੰਮ੍ਰਿਤਸਰ ਜਲੰਧਰ ਅਤੇ ਕਪੂਰਥਲਾ ਸਾਡੇ ਵਿੱਚ ਕਿਸੇ ਜ਼ਿਲ੍ਹੇ ਤੋਂ ਵੀ ਆ ਸਕਦੇ ਹਨ ਪਰ ਸਾਨੂੰ ਇਹ 7 ਜ਼ਿਲ੍ਹਿਆਂ ਤੋਂ ਕਿਸਾਨ ਆ ਕੇ ਟ੍ਰੇਨਿੰਗ ਲੈਂਦੇ ਹਨ ਜਿਹੜੀ ਸਾਡੀ ਟ੍ਰੇਨਿੰਗ 5 ਦਿਨ ਚੱਲਦੀ ਹੈ ਜਿਸ ਵਿੱਚ ਇਹਨਾਂ ਨੂੰ ਅਸੀਂ ਸੂਰ ਪਾਲਣ ਸੰਬੰਧੀ ਕਿਵੇਂ ਉਹਨਾਂ ਦਾ ਪਾਲਣ ਪੋਸ਼ਣ ਕਿਵੇਂ ਉਹਨਾਂ ਨੂੰ ਫੀਡ ਪਾਣੀ ਹੈ ਕਿਵੇਂ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣਾ ਹੈ ਅਤੇ ਹੋਰ ਵੀ ਕਈ ਸੂਰ ਪਾਲਣ ਸੰਬੰਧੀ ਗੱਲਾਂ ਬਾਰੇ ਜਾਣੂ ਕਰਵਾਉਂਦੇ ਹਾਂ ਬਾਕੀ ਸਾਡੇ ਫੀਲਡ ਵਿੱਚ ਲੱਗੇ ਵੈਟਨਰੀ ਅਫਸਰ ਉਹਨਾਂ ਨੂੰ ਹੋਰ ਵਧਾ ਚੜਾ ਕੇ ਜਿਸ ਤਰ੍ਹਾਂ ਕਿਵੇਂ ਪਾਲਣ ਸੂਰ ਪਾਲਣਾ ਧੰਦਾ ਅਪਣਾਉਣਾ ਹੈ ਉਹਦੇ ਵਿੱਚ ਮਦਦ ਕਰਦੇ ਹਨ ਅਤੇ ਇਹਨਾਂ ਨੂੰ ਜੋ ਅਸੀਂ ਸੂਰ ਪਾਲਣ ਦੀ ਟ੍ਰੇਨਿੰਗ ਹੈ ਉਸਦੇ ਸੰਬੰਧੀ ਇਹਨਾਂ ਨੂੰ ਇੱਕ ਟ੍ਰੇਨਿੰਗ ਸਰਟੀਫਿਕੇਟ ਦਿੱਤਾ ਜਾਂਦਾ ਹੈ ਜਿਸ ਟ੍ਰੇਨਿੰਗ ਸਰਟੀਫਿਕੇਟ ਨੂੰ ਲੈ ਕੇ ਇਹ ਬੈਂਕ ਵਿੱਚੋਂ ਨਬਾਰਡ ਬੈਂਕ ਥਰੂ ਲੋਨ ਲੈ ਸਕਦੇ ਹਨ ਮੈਂ ਕਿਸਾਨ ਵੀਰਾਂ ਨੂੰ ਇਹੋ ਹੀ ਅਪੀਲ ਕਰਦਾ ਕਿ ਸੂਰ ਪਾਲਣ ਅਤੇ ਬੱਕਰੀ ਪਾਲਣ ਵਰਗੇ ਧੰਦੇ ਨੂੰ ਅਪਣਾ ਕੇ ਆਪਣੀ ਕਮਾਈ ਵਿੱਚ ਵਾਧਾ ਕਰ ਸਕਦੇ ਹਨ ਕਿਉਂਕਿ ਅੱਜ ਕੱਲ੍ਹ ਦੇ ਟਾਈਮ ਵਿੱਚ ਜਿਸ ਤਰ੍ਹਾਂ ਜਿਵੇਂ ਕਿਸਾਨ ਕਰਜ਼ੇ ਵਿੱਚ ਡੁੱਬ ਰਿਹਾ ਹੈ ਅਤੇ ਕਣਕ ਅਤੇ ਝੋਨੇ ਵਿੱਚ ਇੰਨੀ ਕਮਾਈ ਨਹੀਂ ਹੋ ਰਹੀ ਅਤੇ ਪੰਜਾਬ ਵਿੱਚ ਪਾਣੀ ਦਾ ਲੈਵਲ ਵੀ ਬੜਾ ਥੱਲੇ ਜਾ ਰਿਹਾ ਹੈ ਉਸ ਕਰਕੇ ਮੇਰੀ ਕਿਸਾਨ ਵੀਰਾਂ ਨੂੰ ਇਹੋ ਇੱਕ ਬੇਨਤੀ ਹੈ ਕਿ ਸੂਰ ਪਾਲਣ ਬੱਕਰੀ ਪਾਲਣ ਮੱਛੀ ਪਾਲਣ ਅਤੇ ਹਨੀ ਬੀ ਇਹੋ ਜਿਹੇ ਸਹਾਇਕ ਧੰਦੇ ਅਪਣਾ ਕੇ ਆਪਣੀ ਕਮਾਈ ਵਿੱਚ ਵਾਧਾ ਕਰ ਸਕਦੇ ਹਨ ਸ੍ਰੀ ਹਰਗੋਬਿੰਦਪੁਰ ਤੋਂ ਸੰਦੀਪ ਸਿੰਘ ਸਹੋਤਾ ਦਿਵਿਆ ਪੰਜਾਬ ਟੀਵੀ